तू कदों तक फौज के चक्कर च पिया रहेगा? जे तेन फौज नहीं जॉब मिलती तो अपना कितने होर ट्राई कर ला। प्रवीण हर बार तू मैं यही गल कहती रहनी है, ना तेन पता तेरी यही गल का हरेक जवाब मेरा सेम ही होंगे, तू मैं अगे पता देख नहीं सकती गी। मैं जिन्ना चेर फौज च भर्ती नहीं होंगे ना मैं ट्राई करता रहूँगा, ना एक गल होर मैं जिन्ना चेर फौज च भर्ती हो के शहीद नहीं हो जाता ना मैं उन्ना चेर फौज जाके रहूँगी रहूँगा। तू हर बार एवं रहनी है, तू मैं अगे पता देख नहीं सकती। यार मैं तेन ये थोड़ी कह कि तू अगे ना वध, पर तू घट्टो घट मेरी गल नूं समझ तां, अगे फ्यूचर बारे भी तो सोच। बस तेन हाँ बस मैं फौज जाना फौज जाना, पता नहीं कदों भूत सवार हो गया फौज जाण दा। तू यार मेरे नाल बाली बहस ना कर, नाले तेनूं पता मैं जाना फौज विच ही आ भावें कुछ भी हो जाए। चल ठीक है, तेरे नाल गल्लां च कौन जित सकदा गा, मैं ना कॉलेज जाना गा लेट होगी, आप तां फौज भर्ती हो जाना गा, मेरे वर्गी पेपरां च वी वांझी रह जाऊगी। वो तू मेरे नाल बाली गल्लां ना कर, पहला कोक पी ला, नाले एक गल होर आ, पेपर मैं कहिंदा सीटा खोणा गा, पढ़ना तू आप नहीं ना मेरा बदनाम करी जानी आ। मेरे तेना रोब जना मारे कर, पी ला आपदी कोक, मैनू नहीं लोड़ हैगी। ठीक है तू यार दो मिनट मेरे गल्ला करना आँदी, तू लड़न बहे नहीं हर बार। तो फिर गल्ला लड़न वाली कौन करदा, मैं कि तू मैं तेन प्यार ना ही कहा भी भाई तेन फौज नहीं जॉब मिलती तू कित हो ट्राई कर ला, तू लगो कि कुछ बोलिया। वो यार जॉब मिल जूगी हूँ एकदम थोड़ी हौली हौली पौड़ी चढ़ता हों बंदा, तू तो उ हर बार। कोई नहीं देखा जो फौज से भर्ती होगी, ना मैं तेरा एक घमंड तोड़ के रहूंगा, तेन फौज में भर्ती होकर दिखाऊंगा, ਨਾਲੇ ਫਿਰ ਪਿੱਛੇ ਪਿੱਛੇ ਫਿਰੇਂਗੀ, ਫਿਰ ਵਿਆਹ ਕਰਾ ਲਾ ਵਿਆਹ ਕਰਾ ਲਾ। ਯਾਰ ਘਮੰਡ ਦੀ ਕੀ ਗੱਲ ਕਰਦਾ, ਆਖਰ ਨੂੰ ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਣਾ। ਫਿਰ ਤੂੰ ਮੈਨੂੰ ਹੌਸਲਾ ਦਿਆ ਕਰ, ਮੇਰਾ ਦਿਲ ਨਾ ਤੋੜਿਆ ਕਰ, ਠੀਕ ਹੈ ਨਾ? ਚੱਲ ਠੀਕ ਹੈ ਹੁਣ ਚੱਲੀਏ ਆਪਾਂ। ਚੱਲ ਚੰਗਲਾ। पता नहीं मेरी जिंदगी कदों सुधरूगी, है पता नहीं इस बार पता नहीं की बनूंगा। पुत्र जिंदगी तो तेरी हुण सुधर जाती, पर ये नहीं सुधर दिंदा आ जिहड़े पहलां वाले ब्याह दा तेरा प्यो दा पुत्ता है, ये जिंदगी नहीं सुधर दिंदा। मां इहदा की कसूर आ, इहने की मेरी नौकरी नौकर की हैगी जिहदे करके मैनूं मिलदी नहीं गी। तैनूं नहीं पता पुत्त कुछ पैसों की गल हो गई सी, पर कित्थे कहना भरूंगा तो दोनों दे भरूंगा, मैं कल्ले कुल्ले दे नहीं भर दिया। ओ मां हुण की करिए फिर, आ गए वीरे? ओए आ गया भाई आ गया, सस्ती कर मां किधर भाग गया दिया? ओ कुछ नहीं यार बाहर गया सी काम ते, थोड़ा दोस्त लवे। अच्छा बे पुत्त गया किथे सी तू तड़के दा? ओ बेबे काम ते थोड़ा जा बाहर गया दीगा। ओ हच आपा खेत भी जाना भाई, कहंदे लाइट आऊगी। हां हां चलिए फिर। चल मैं थोड़े कपड़े चेंज कर लां, बेबे ने रोटी लिया दे। ल्याने पुत्त आलू वाले परौंठे बने पए ने तेरे वास्ते। ले तू रोटी पा के ले आ, मैं कपड़े चेंज करदा भाई। हां हां ले पुत्त फिर खेत, फिर इहनू रोटी पा के दे दा। दे दे बेबे अपने कहीं चक दियो, पर तू चल मैं कहीं चक दंगा। हां हां नौकरी लगूगा ना, नौकरी लग के कड़ा जज लगूगा है। आपदे आप नूं पता नहीं की समझदा, मेरे पुत्त तो नक्के मड़वाउंदा ते आप बेला रहिंदा गा। बे हां पुत्त आ गए पुत्त आ गए पौनी आ ला। गुलगले कित्थे मैं फस गई, कित्थे दहाजू नाल ब्याह करा लिया, आप तां कंजरी मर गई, मेरे पल्ले पा गई आपदे पुत्त नूं कंजर गया। जे तूं मरना सी आपदे पुत्त नूं भी नाल मार लैंदी, हुण सुख नाल मेरा पुत्त गभरू हो गया सी। 5 किले मेरे पुत नूं कल्ले नूं आउंदे, हुण इहनूं आउणगे 2.5 किले, 2.5 मेरे पुत नूं आउणगे, पर इह कदे वी नहीं मिहोण दिंदी। 5 किले मेरे पुत दे नाल लवाऊंगी, इह बणिया की फिरदा, इहदे प्यो नूं कहूंगी वी सारी जमीन मेरे पुत दे नाल लवा, दिन्नी आ इहनूं परौंठे आही रोटियां देऊंगी, भालदा वी तेरे हत्थ टुट्टे ना चक के खा लैंदा, पा के दे दे मम्मी। ਬਣਿਆ ਮਾਂ ਦਾ ਮਿੱਠੀਆਂ ਤਾਂ ਬਥੇਰੀਆਂ ਮਾਰਦਾ। ਇੱਕ ਤਾਂ ਕੰਜਰਾਂ ਨੇ ਗੋਡਿਆਂ ਨੇ ਲੈ ਲਏ, ਦੱਸ ਕੀ ਕਰੇ, ਪਤਾ ਨਹੀਂ ਕਿੱਧਰ ਮਰ ਗਈ, ਭੁੱਖ ਲੱਗੀ ਪਈ ਹੈ, ਰਸੋਈ ਜੋ ਹੋਣੀ ਹੋਰ ਕਿੱਥੇ ਹੋ? ਉਹ ਕਿੱਥੇ ਹੈ ਆਸੇ, ਕੀ ਹੋਇਆ? ਓਏ ਹੋਣਾ ਕੀ ਹੈ, ਹਾਂ ਲੈ 2 ਰੋਟੀਆਂ ਦੇ, ਫਿਰ ਉਹ ਮੈਸਾਂ ਦੇਖਣੀਆਂ ਨੇ ਜਾ ਕੇ ਕੱਖ ਗੰਡਾ ਪਾਉਣਾ ਉਹਨਾਂ ਨੂੰ। ਪਾ ਦਿੰਦੀ ਹੈ, ਮੈਨੂੰ ਤਾਂ ਸਾਹ ਹੀ ਨਹੀਂ ਲੈਣ ਦਿੰਦਾ। ਪਹਿਲਾਂ ਤੇਰਾ ਉਹ ਮੁੰਡਾ ਪਹਿਲਾਂ ਵਾਲੀ ਦਾ, ਉਹਨੇ ਲਹੂ ਪੀ ਰੱਖਿਆ, ਮੈਨੂੰ ਤਾਂ ਜਮੀ ਦਮ ਨਹੀਂ ਮਿਲਦਾ, ਭੋਰਾ ਵੀ
एक मिनट नहीं बैठ सकती हुण तू आ चढ़ा सर तेरे की दंदियां बढ़दा हो जवाखा सारा दिन ओदे मांगर पई रहनी है मैनू तां सच्ची इन्ना जहर वरगा लगदा हुण देख ला मेरा मुंडा नौकरी ते लग जांदा विच पंगाड़ा लिया कहंदा एदे पैसे भी मैं बरोबर भरूंगा ओ बावलीए ओदी किस्मत आपदी है ओदी किस्मत आपदी है मैनू कुछ खान पीन भी नहीं दिंदे सच्ची मैं लस्सी हो गई आप प्या देख ला कहे जा बैठ के वर्गा दिनी है दे दो रोटियां बीमारी पैने कितों दे मैं इन सब्जियां बना के कहूगा पा के रोटियां दे दे कदे पुत आ जाता बिंदक पिछा कदे प्यो आ जाता आ मेरा मुंडा ही है एक जिहड़ा जमी बुरकी नहीं तोड़ता कहूगा कोई नहीं मम्मी खा लूंगा है ओ लिया दे दो रोटियां हुण क्यों मिलके जाना है तेरी जान तो निकल लियानी है सब्जी देखदी सी मैं तेरे वास्ते भोरा पई होगी पर है ही नहीं तेरा मुंडा खा गया चार लैके आउंदी तेरे वास्ते ਵੱਡਾ ਰਾਂਝਾ ਓਏ ਆ ਜਾ ਤੁਰਿਆ ਹੁਣ ਆਏ ਹਾਏ ਲਿਆ ਚਾਰ ਰੋਟੀਆਂ ਲੈ ਫੜ ਦਮ ਨਾ ਚੜਾਇਆ ਕਰ ਉਹ ਤੈਨੂੰ ਚਾਰ ਰੋਟੀਆਂ ਕਹਿਦੀ ਚਾਰ ਨਾ ਰੋਟੀ ਲਿਆਉਣ ਨੂੰ ਨਹੀਂ ਕਹਦੀ ਤੈਨੂੰ ਮੈਂ ਅਚਾਰ ਕਿਹਾ ਸੀ ਵੀ ਘਰੇ ਸਬਜ਼ੀ ਹੈ ਨਹੀਂ ਗੀ ਤੈਨੂੰ ਚਾਰ ਨਾਲ ਰੋਟੀ ਦਿੰਨੀ ਆ ਤੈਨੂੰ ਰੋਟੀਆਂ ਨਹੀਂ ਚਾਰ ਕਿਹਾ ਸੀ ਓਏ ਕੱਲ ਕੱਦੂ ਦਾ ਲਿਆਂਦਾ ਦੀ ਖੇਤੋਂ ਤੋੜ ਕੇ ਕੱਦੂ ਲਿਆਂਦਾ ਸੀ ਤੇ ਕੱਲ ਨਹੀਂ ਖਾਦਾ ਕੱਦੂ बिंदक पिछो आ जाता गा रोटी दे मां कदे तू कह लग जाना रोटी दे अस तां खांदे नहीं अस तां सुक के तबीत बने पाएंगे ते तेरा मुंडा देख ला कतकुले वर्गा हो रहा आहो देखा केड़ा पासा लिस्सा हो गया तेरा खा खा के ता मैं सबरगी हुई जानी है कल मैं डॉक्टर कोले गई सी कहना तेरे च ता 4 ग्राम खून रह गया हुण दस अच्छा मेरे साल दा केड़ा डॉक्टर है मैं ता इंजी करदा गोली मारदा चंगा मुंडा आ गया होर मुंडे नु केड़ा पता नहीं तेरा तड़की ता लग जानी है ओ क्यों लड़ी है ना बापू ओ मैं किथे लड़दा आ तेरी माए नहीं टिकदी रोटी भी नहीं खान दिंदी चैन नाल मेरी गल सुन सब्जी थोड़ी रह गई सब्जी तैनू देती मैं आखा अचार नाल खा लै कहना चार रोटियां तरके लियाउणियां सी मैं दो रोटियां देतियां फिर क्या तू खा लियां सी बद दो बचियां सी दस दिन दी पहला भी तेरा बापू भी रहंदा मैं घट खा लैंदा ओ चल कोई ना पत्ता चल कोई ना मेरा तो सरजू तेरा ढिड भर गया मैं तो रज लई समझ लै सोच ना करे कर गवांडी की कहणगे भी सारा दिन बुड़ बुड़ करी जांदे ने बड़ा बुरी ओ मैं की करा तू मैनू तो कह देना पत्ता तेरी मां नू भी कह दे कर माड़ा मोटा जवाक नू थोड़ी भुखा रखना सी ਆਪਦੀਆਂ ਮਰ ਜਾਂਦਾ ਤੂੰ ਝੁਲਸ ਲੈ ਦੇਣਗੇ ਦੋ ਮਿਲ ਗਈਆਂ ਅੱਛਾ ਮੈਂ ਭੁੱਖਾ ਰਹਿ ਜਾ ਜਿਹੜਾ ਸਾਰਾ ਦਿਨ ਮਰਦਾ ਓਏ ਦਿਨੇ ਮੈਂ ਸਾਂਝੋ ਰਾਤ ਨੂੰ ਖੇਤਾ ਗੱਲ ਸੁਣ ਬਾਪੂ ਮੇਰੀ ਆ ਖਾ ਕੇ ਰੋਟੀ ਮੜਾ ਡੰਗਰਾਂ ਕਨੇ ਦੇਖ ਮੈਂ ਖੇਤ ਜਾ ਕੇ ਆਉਣਾਗਾ ਮੈਂ ਤਾਂ ਡੰਗਰਾਂ ਡੰਗਰ ਹੋ ਰਿਆਂ ਤੁਸੀਂ ਲਾਉ ਨਜ਼ਾਰੇ ਤੁਸੀਂ ਨਾ ਕੁਝ ਕਰਿਓ ਅਸੀਂ ਨਜ਼ਾਰੇ ਲੈਨੇ ਆਗੇ ਤੂੰ ਨਹੀਂ ਨਜ਼ਾਰੇ ਲੈਂਦਾ ਓ ਬੇਬੇ ਖੜ ਜਾ ਹੱਥ ਬਣਦਾ ਤੁਹਾਡੇ ਮੂਰੇ ਮੈਂ ਲੋਕ ਕੀ ਕਹਿਣਗੇ ਵੀ ਸਾਰਾ ਦਿਨ ਲੜੀ ਜਾਂਦੇ ਨੇ ਇਹਨਾਂ ਦਾ ਬੁੜਾ ਬੁੜੀ ਦੇ ਪੁੱਤ ਇਹ ਕਹਿੰਦਾ ਵੀ ਉਹਨੂੰ ਸਬਜ਼ੀ ਕੋ ਸਾਰੀ ਦੇਤੀ ਆਏ ਬੋਲਦਾ ਦੇਖ ਲੈ ਓਏ ਦੇਖ ਲੈ ਮੈਂ ਤਾਂ ਰੋਟੀ ਨਹੀਂ ਖਾਂਦਾ ਮੈਂ ਤਾਂ ਬਾਹਰੇ ਕੁਝ ਖਾਇਆ ਓਏ ਉਹੀ ਲੜਾਉਂਦੀ ਆ ਓਏ ਮੈਂ ਕਦੋਂ ਕਿਹਾ ਮੈਂ ਤਾਂ ਮੜਾ ਜਾਏ ਕਹਤਾ ਜੇ ਸਬਜ਼ੀ ਦੀ ਮੜੀ ਮੋਟੀ ਧਰ ਲਿਆਉਂਦੀ ਜਲ ਨਹੀਂ ਹੈਗੀ ਮੈਂ ਤਾਂ ਚਾਰ ਨਾਲੇ ਸਾਰ ਲੂੰ ਜੇ ਮੇਰੀ ਮਾਂ ਹੁੰਦੀ ਕੁਝ ਕਹਣਾ ਹੁੰਦਾ ਮੇਰੇ ਨਾਲ ਹੈ ਕੰਜਰ ਦਾ ਬਾਉਲਾ ਮੈਂ ਕੰਨ ਤੇ ਮਰੂੰ ਇਹ ਤੇਰੀ ਮਾਂ ਨਹੀਂ ਹੈਗੀ ਫਰਕ ਰੱਖਦਾਗਾ ਉਹੀ ਸਹੀ ਗੱਲ ਹੈ ਮੈਂ ਜਾਣਦਾ ਤੁਹਾਨੂੰ ਯਾਰ ਤੁਸੀਂ ਕਿੰਨਾ ਕੁ ਕਰਦੇ ਹੋ ਮੇਰਾ ਕਿਉਂ ਕਰਨ ਨੂੰ ਕੀ ਹੋ ਗਿਆ ਤੈਨੂੰ ਐ ਦੱਸੋ ਕੀ ਨਹੀਂ ਕਰਿਆ ਤੇਰੇ ਵਾਸਤੇ ਵੇ ਪੁੱਤ ਕਾਨੂੰ ਇਹਦੇ ਨਾਲ ਬੋਲਦਾਗਾ ਚੱਲ ਅੰਦਰ ਹੋਰ ਇਹ ਤਾਂ ਉਹੀ ਪਕਾਈ ਮਾਰੀ ਜਾਂਦਾ ਬੈਠਾ ਬੇਬੇ ਤੂੰ ਚਾਹ ਬਣਾ ਥੋੜੀ ਜੀ ਬਣਾਉਣੀ ਆ ਪੁੱਤ ਚਾਹ ਹੀ ਧਰਦੀ ਸੀ ਇਹਨੇ ਵਿੱਚ ਟੰਗ ਫਸਾ ਲਈ ਮੈਂ ਕਹਿੰਦਾ ਤੂੰ ਪੀ ਲੈਂਗੇ ਨਾਲੇ ਮੈਂ ਪੀ ਲੂੰਗੀ ਮੇਰੀ ਗੱਲ ਸੁਣ ਓਏ ਤੂੰ ਨਾ ਲੜਿਆ ਕਰ ਬਾਪੂ ਆ ਮੇਰੇ ਪਾਪ ਲੱਗਿਆਗਾ ਪੁੱਤ ਮੇਰੀ ਗੱਲ ਸੁਣ ਓਏ ਤੂੰ ਤਾਂ ਮੇਰਾ ਆਪਦਾ ਤੂੰ ਤਾਂ ਮੇਰੀ ਗੱਲ ਸਮਝ ਉਹ ਮੇਰੀ ਗੱਲ ਸੁਣ ਪਹਿਲਾਂ ਪੂਰੀ ਫੇਰ ਬੋਲੀ ਇਹ ਤਾਂ ਮਤਰੇਈ ਆ ਇਹ ਤੈਨੂੰ ਕਾਣੂ ਜਰਦੀ ਆ ਆਪਣੇ ਚ ਪਵਾੜ ਪਵਾਉਂਦੀ ਆ ਪੁੱਤਾ ਬਾਪੂ ਮੇਰੀ ਗੱਲ ਸਮਝ ਲੈ ਕਰ ਗੱਲ ਚੱਲ ਮਤਰਾਈ ਆ ਮੈਂ ਤਾਂ ਫੇਰ ਵੀ ਨੂੰ ਉਹਦੀ ਮਾਂ ਜਿੰਨੀ ਪਿਆਰ ਕਰਦਾ ਪਹਿਲੇ ਜਿੰਨਾ ਫਿਰ ਤੂੰ ਮੇਰੇ ਚ ਕਿਉਂ ਖੋਟ ਕਰਦਾ ਮੈਂ ਨਹੀਂ ਕੁਛ ਕਿਹਾ ਉਹ ਜਿਹੇ ਤੈਨੂੰ ਰੁੱਖੀ ਮਿੱਸੇ ਮਿਲਦਾ ਬਾਪੂ ਖਾ ਲਿਆ ਕਰ ਉਹ ਬਾਪੂ ਮੈਂ ਕਦੋਂ ਅੱਖਾਂ ਮਦਾ ਲੈ ਰਿਹਾ ਚਾਰ ਨਾਲ ਖਾਣ ਮੈਂ ਕਦੋਂ ਬੋਲਦਾ ਆਪ ਬੋਲਦੀ ਆ ਤੈਨੂੰ ਉੱਗੀ ਮੂਰੇ ਚੰਗਾ ਯਾਰ ਬਾਪੂ ਤੂੰ ਰੋਟੀ ਖਾ ਡੰਗਰਾਂ ਕਣੀ ਦੇਖ ਮੈਂ ਵੀ ਜਾਣਾ ਮੜਾ ਆ ਕੰਮ ਹਾਂ ਤੂੰ ਲਾ ਲਿਆ ਕਰ ਟੌ ਤੜਕੀ ਨਿਕਲ ਜਾ ਕਰੋ ਨਾਉਣ ਵੀ ਨਹੀਂ ਦਿੰਦੇ ਤੜਕੀ ਲੱਗ ਜਾਂਦੇ ਕੰਮ ਨਹੀਂ ਧੰਦਾ ਨਹੀਂ ਕਰਨਾ ਦੇਖੋ ਕਿੰਨੀ ਚਲਾਕ ਤੀਵੀਂ ਆ ਮਿੱਟ ਜੇ ਉਂਗਲਾਂ ਤੇ ਲਾ ਗਈ ਮੇਰੇ ਜਵਾਕ ਨੂੰ ਹਾਂ ਪੈ ਜਾਣ ਬੈਤਲੇ ਤੇਰੇ ਕੀੜੇ ਕੋਈ ਨਾ ਚੱਲ ਮਨਾ ਇਹਦਾ ਖਾਣੀ ਪਊਗੀ ਢੱਡ ਤਾਂ ਭਰਨੀ ਪਊ
ਕੁੜੀ ਨਾ ਜਾ ਦੇ ਲੈ ਸੁੱਤੀ ਦੇ ਸੁੱਤੀ ਕੋਈ ਕੰਮ ਦੀ ਨਹੀਂ ਸੋਚ ਪਰਵੀਨਾ ਉੱਠ ਕੜ ਪੁੱਤ ਕੀ ਆਵਾਂ ਸਵੇਰੇ ਸਵੇਰੇ ਰੌਲਾ ਪਾਉਣ ਲੱਗ ਜਾਂਦੇ ਆ ਉੱਠ ਜਾਂਦੀ ਹੈਗੀ ਦੇਖੀ ਕੰਮ ਕਰਾ ਲੇਗਾ ਘਰ ਕਣੀ ਵੀ ਦੇਖ ਲੈ ਪੁੱਤ ਦੇਖੀ ਸਾਰਾ ਕੈਡਾ ਦੁਪਹਿਰਾ ਆ ਗਿਆ ਸਿਰ ਤੇ ਹੈਂ ਮਾੜਾ ਮੋਟਾ ਉੱਠ ਕੜ ਪਰਵੀਨ ਖੜੀ ਹੋ ਜਾ ਪੁੱਤ ਮੈਂ ਉੱਠ ਜੂੰਗੀ ਕੀ ਹੋਇਆ ਵਾ ਉਹਨੋ ਲੈ ਤੂੰ ਨਾ ਕਦੇ ਮੈਨੂੰ ਪੈਣ ਦੀ ਜਦ 8 ਤੇ ਸੂਈ ਪਹੁੰਚ ਜਾਂਦੀ ਹੈ ਨਾ ਤਿਆਰ ਹੋ ਕੇ ਕਾਲਜ ਨੂੰ ਭੱਗ ਜਾਂਦੀ ਹੈ ਨਾ ਘਰ ਦੀ ਸੋਚ ਵੀ ਘਰ ਮਾਂ ਨਾਲ ਵੀ ਕੰਮ ਕਰਾ ਦਿਆਂ ਹੈਂ ਮਾਂ ਤੂੰ ਨਾ ਮੇਰੇ ਨਾਲ ਆ ਕੇ ਸ਼ਰੀਕਣੀਆਂ ਵਾਂਗ ਲੜਨ ਲੱਗ ਜਾਂਦੀ ਹੈਗੀ ਹੇ ਪਰਮਾਤਮਾ ਸਾਰੇ ਕੰਮ ਕਰਦੀ ਹਾਂ ਮੈਂ ਨਾ ਗੱਲ ਸੁਣੀ ਸ਼ਰੀਕਾਂ ਦੇ ਤੈਨੂੰ ਹੁਣੇ ਪਤਾ ਲੱਗ ਗਿਆ ਹੈ ਹਜੇ ਤਾਂ ਕੁਛ ਆਖੇ ਗਾਹਾਂ ਨਹੀਂ ਗਈ ਤੂੰ ਐਦਾਂ ਦੇਖ ਲੈ ਪਤਾ ਮਾਂ ਮੇਰਾ ਵਿਆਹ ਨਹੀਂ ਹੋਇਆ ਪਰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਵੀ ਸ਼ਰੀਕਾ ਕਿਹਨੂੰ ਕਹਿੰਦੇ ਨੇਗੇ ਇੱਥੇ ਨਹੀਂ ਕਾਹਨੂੰ ਹੀ ਉਹਦੇ ਗੱਲਾਂ ਉਹ ਜਿਹੜੀਆਂ ਖੱਡਾਂ 'ਚ ਪਾਣੀ ਪਾਉਣੀਆਂ ਬਸ ਰਹਿਣ ਦੇ ਟਾਈਮ ਵਧੀਆ ਰੋਟੀ ਦੇ ਰੱਖਿਆ ਮਾਲਕ ਨੇ ਰੋਟੀ ਖਾ ਰਹੇ ਹਾਂਗੇ ਛੱਡ ਕਿਹੜਾ ਕੁਛ ਹੋ ਗਿਆ ਹੋ ਗਿਆ ਹੈਂ ਐਂ ਕਿਵੇਂ ਛੱਡ ਦਵਾਵਾਂ ਮੈਨੂੰ ਪਤਾ ਬਾਪੂ ਦੇ ਜਾਣ ਤੋਂ ਬਾਅਦ ਨਾ ਆਪਣੇ ਤਾਂ ਇਹਨਾਂ ਨਾਲ ਕੋਈ ਫਰਕ ਨਹੀਂ ਰੱਖਿਆ ਪਰ ਇਹਨਾਂ ਨੇ ਤਾਂ ਆਪਣੇ ਨਾਲ ਸ਼ਰੀਕਾ ਹੀ ਰੱਖਿਆ ਨਾ ਇਹਨਾਂ ਨੂੰ ਚੰਗਾ ਭਲਾ ਪਤਾ ਸੀ ਵੀ ਜਿਹੜਾ 1.5 ਕਿੱਲਾ ਇਹਦੇ ਨਾਮ ਆਉਂਦਾ ਉਹ ਵੀ ਅਸੀਂ ਆਪਦੇ ਨਾਮ ਕਰਾ ਲਈਏ ਪੁੱਤ ਕਿਉਂ ਜ਼ਖਮਾਂ ਤੈਨੂੰ ਹੁਣ ਭੁੱਕਣ ਵਿੱਚ ਬਸ ਛੱਡ ਦੇ ਖਿਆਲ ਆਪਾਂ ਵਧੀਆ ਰਹਿ ਰਹੇ ਹਾਂਗੇ ਜਿਹੜਾ ਲੰਘ ਗਿਆ ਬੇੜਾ ਲੰਘ ਗਿਆ ਕਿਉਂ ਜ਼ਖਮਾਂ ਨੂੰ ਖਰੀਦਣ ਲੱਗੀ ਹੈ ਹੈਂ ਇਹ ਦੱਸ ਪਹਿਲਾਂ ਤੇਰੇ ਬਾਪ ਨੇ ਨਹੀਂ ਸੋਚੀ ਕੋਈ ਲੰਬੀ ਵੀ ਹਾਂ ਮੇਰੀ ਧੀ ਵੀ ਹੈ ਵੀ ਉਹਦਾ ਵੀ ਕੁਛ ਕਰ ਜਾ ਕੀ ਆ ਮਾਂ ਤੂੰ ਤਾਂ ਹੋਰੀ ਗੱਲਾਂ ਲੈ ਕੇ ਬੈਠ ਗਈ ਮੈਂ ਤੇਰੀ ਮਾਂ ਸਾਨੂੰ ਸੁਣ ਗਿਆ ਮੈਨੂੰ ਟੈਨਸ਼ਨ ਕਿਉਂ ਨਹੀਂ ਰਹੂਗੀ ਮੈਂ ਤਾਂ ਰੱਬ ਨੂੰ ਇਹੀ ਅਰਦਾਸ ਕਰ ਦਿੱਤੀ ਹੈ ਵੀ ਤੈਨੂੰ ਚੰਗਾ ਘਰ ਬਾਰ ਮਿਲ ਜੇ ਹੋਰ ਮੈਨੂੰ ਕੁਛ ਨਹੀਂ ਚਾਹੀਦਾ ਬਸ ਕੀ ਆ ਮਾਂ ਤੈਨੂੰ ਤਾਂ ਨਾ ਹਰ ਵਕਤ ਬਸ ਮੇਰੇ ਵਿਆਹ ਦੀ ਪਈ ਰਹਿੰਦੀ ਹੈਗੀ ਉਹ ਮੇਰੀ ਪੜ੍ਹਾਈ ਤਾਂ ਪੂਰੀ ਹੋ ਲੈਣ ਦੇ ਬਾਅਦ 'ਚ ਹੋ ਜੂਗਾ ਵਿਆਹ ਆਪੇ ਅਤੇ ਨਾਲੇ ਦੇਖ ਮੈਨੂੰ ਸਭ ਪਤਾ ਤੈਨੂੰ ਐਂ ਆ ਵੀ ਕਦੋਂ ਇਹਦਾ ਵਿਆਹ ਹੋਵੇ ਅਤੇ ਕਦੋਂ ਉਹ ਇਸ ਘਰ 'ਚੋਂ ਨਿਕਲੇ ਨਾ ਨਹੀਂ ਧੀਏ ਮੇਰਾ ਹੋਰ ਕੌਣ ਹੈ ਤੂੰ ਹੀ ਹੈ ਦੇਖਣ ਨੂੰ ਹੈਂ ਮੈਂ ਜਦ ਤੇਰੇ ਹਣ ਦੀਆਂ ਕੁੜੀਆਂ ਨੂੰ ਦੇਖ ਲਏ ਥੋੜ੍ਹੀ ਜਾਂਦੀ ਦੇਖਦੀ ਹਾਂ ਨਾ ਮੈਨੂੰ ਵੀ ਚਾਅ ਚੜ੍ਹ ਵੀ ਮੇਰੀ ਕੁੜੀ ਵੀ ਕਿਸੇ ਦਿਨ ਆਏ ਉਹ ਵਿਆਹ ਕਰਕੇ ਤੋਰੂੰਗੀ ਕੁੜੀ ਨੂੰ ਬਹੁਤ ਔਖਾ ਪੁੱਤ ਮੈਂ ਕਰਾਂ ਕੀ ਤੂੰ ਧੀਆਂ ਤੋਰਨੀਆਂ ਕਿਹੜਾ ਸੌਖੇ ਨੇ ਪੁੱਤ ਹੈਂ ਕੀ ਆ ਮਾਂ ਮੈਂ ਕੰਮੇ ਕਰ ਲੈਂਦੀ ਹਾਂ ਘਰ ਦੇ ਪਰ ਮੇਰੇ ਲਈ ਇਮੋਸ਼ਨਲ ਜਾਣਾ ਹੋਇਆ ਕਰ ਥੋੜੀਆਂ ਉਹੀ ਗੱਲਾਂ ਬਸ ਨਾਲੇ ਨਾ ਪਕਾਓ ਜੀ ਗੱਲਾਂ ਸੁਣਨਾ ਚੰਗਾ ਮੈਂ ਕਰਦੇ ਕੰਮੇ ਕਰ ਲੈਂਦੀ ਹਾਂ ਤੂੰ ਕੰਮ ਕਰ ਲੈ ਤੂੰ ਆਕੜ ਦੇ ਕਿਉਂ ਆ ਦੇ ਤੂੰ ਐ ਆਕੜ ਜਾਂਦੀ ਹੈ ਤੇਰਾ ਜੇ ਕੋਈ ਗੱਲ ਕਹੇ ਦੇ ਦੱਸ ਕਦਾ ਫਿਕਰ ਲੱਗ ਰਿਹਾ ਗਾ ਇੰਨੀ ਮਿਹਨਤ ਕੀਤੀ ਹੈ ਕਿਤੇ ਭਰਤੀ ਹੋ ਜਾ ਤਾਂ ਵਧੀਆ ਲੈ ਬਾਈ ਅੱਜ ਆਪਣਾ ਰਿਜ਼ਲਟ ਵੀ ਆਉਣਾ ਦੇਖਦੇ ਹਾਂ ਕੀ ਬਣਦਾ ਅੱਛਾ ਹੋਰ ਯਾਰਾ ਓ ਬੇਬੇ ਤੂੰ ਕਿਵੇਂ ਫਿਕਰਾਂ 'ਚ ਬੈਠੀ ਆ ਉਰੇ ਕੀ ਕਰਾਂ ਪੁੱਤ ਮੈਨੂੰ ਤਾਂ ਤੁਹਾਡਾ ਫਿਕਰ ਲੱਗ ਰਿਹਾ ਗਾ ਚੱਲ ਬੇਬੇ ਤੇਰਾ ਫਿਕਰ ਛੇਤੀ ਖਤਮ ਹੋਣ ਵਾਲਾ ਹੁਣ ਤਾਂ ਰਿਜ਼ਲਟ ਆਉਣ ਵਾਲਾ ਅੱਜ ਅੱਛਾ ਪੁੱਤ ਹਾਂ ਬੇਬੇ ਸ਼ੁਕਰ ਆ ਪਰਮਾਤਮਾ ਮੇਰੇ ਪੁੱਤਾਂ ਦੀ ਸੁਣ ਲਈ ਹਾਂ ਬੇਬੇ ਮਿਹਨਤ ਕਰੀਆ ਰੱਬ ਸਾਡੀ ਜ਼ਰੂਰ ਸੁਣੂਗਾ ਤੂੰ ਤਾਂ ਕਹਿੰਦੀ ਮੈਨੂੰ ਫੋਨ ਆਊਗਾ ਫੋਨ ਆਇਆ ਨਹੀਂ ਯਾਰ ਮਤਲਬ ਉਸ ਦੀ ਫੋਨ ਆ ਗਿਆ ਮੈਨੂੰ ਲੱਗਦਾ ਓਹੋ ਫਿਰ ਤਾਂ ਜਮੀ ਟਾਈਮ 'ਤੇ ਆਇਆ ਫੋਨ ਉਸ ਦੀ ਫੋਨ ਆ ਮਨਜੀਤ ਦਾ ਫੋਨ ਆ ਗਿਆ ਕੈਫੇ ਵਾਲੇ ਦਾ ਲੈ ਚੱਲ ਚੱਲ ਪੁੱਛ ਕੀ ਕਹਿੰਦਾ ਫਿਰ ਹੈਲੋ ਹਾਂ ਵੀਰੇ ਅੱਛਾ ਬਈ ਹਾਂ ਹਾਂ ਬਈ ਮੈਂ ਚੈੱਕ ਹੁਣੇ ਕਰਦਾ ਲੈ ਬੇਬੇ ਲੈ ਬੈਠਿਆ ਬੇਬੇ ਨੂੰ ਖੁਸ਼ਖਬਰੀ ਮਿਲ ਜੂਗੀ ਹਾਂ ਬਈ ਫੋਨ ਕੱਟ ਬਸ ਮੈਂ ਤੁਹਾਨੂੰ ਬੈਕ ਕਾਲ ਕਰਦਾ ਦੇਖ ਕੇ ਰਿਜ਼ਲਟ ਹਾਂਜੀ ਹਾਂ ਮੈਨੂੰ ਲਿੰਕ ਭੇਜ ਦੇ ਬਸ ਇੱਕ ਵਾਰ ਚੰਗਾ ਜੀ ਬੇਬੇ ਰਿਜ਼ਲਟ ਆ ਗਿਆ ਸਾਡਾ ਚੱਲ ਵਧੀਆ ਵਧਾਈਆਂ ਪੁੱਤ ਤੈਨੂੰ ਵਾਲੀਆਂ ਰਿਜ਼ਲਟ ਦੇਖ ਲਈਏ ਆਪਾਂ ਹੋਰ ਬੇਬੇ ਤੂੰ ਪਹਿਲੀ ਨਾ ਹੋ ਕਰ ਸਾਈਡ ਖੋਲ ਫਿਰ ਕਿਹੜੀ ਸਾਈਡ ਕਹਿੰਦੇ ਤੈਨੂੰ ਉਹ ਉਹਨੇ ਲਿੰਕ ਭੇਜਿਆ ਚੈੱਕ ਕਰਦਾ ਬਾਈ ਇੱਕ ਤਾਂ ਬੀਜੀ ਵਾਲੀ ਆ ਰਹੀ ਸਾਈਟ ਹੋਰ ਬਾਈ ਸਾਰੇ ਲੱਗ ਰਹੇ ਉਹਨੇ ਦੇਖਣ ਕਿੰਨੇ ਜਣ ਦਾ ਭਰਤੀ ਦੇਖੀ ਸੀਗੀ ਬੇਬੇ ਸਿਲੈਕਟਾਂ ਵਧਾਈਆਂ ਪੁੱਤ ਤੈਨੂੰ ਵਾਲੀਆਂ ਵਾਲੀਆਂ ਰੱਬ ਨੇ ਸੁਣ ਲਈ ਗੱਲ ਸੁਣ ਮੇਰੀ ਮੈਂ ਸਿਲੈਕਟਾਂ ਰਾਜਵੀਰ ਤਾਂ ਹਜੇ ਦੇਖਣਾ ਰਿਜ਼ਲਟ ਮੈਂ ਬੇ ਪੁੱਤ ਇੱਥੇ ਹੀ ਪਿਆ ਹੋਣਾ ਇਹਦਾ ਨਾਮ ਵੀ ਦੇਖ ਯਾਰ ਮੇਰਾ ਵੀ ਦੇਖ ਛੇਦੀ ਥੱਲੇ ਹੋਣਾ ਬਾਈ ਦੇਖਦਾ ਦੇਖਦਾ ਪੂਰਾ ਭਰਾ ਹੋ ਜਾਂਦੇ ਨਾ ਪੁੱਤ ਹੋਰ ਨੀਚੇ ਹੋਣਾ ਬਾਈ ਨੀਚੇ ਹੋਣਾ ਬੇਬੇ ਕਿਤੇ ਨਾ ਹੀ ਨਹੀਂ ਯਾਰ ਰਾਜਵੀਰ ਦਾ ਤਾਂ ਓਏ ਯਾਰ ਹੂ ਦੇਖਦਾ ਯਾਰ ਥੱਲੇ ਮੇਰਾ ਨੰਬਰ ਵੀ ਯਾਦ ਆ ਤੈਨੂੰ ਓ ਲੈ ਬਾਈ ਰਾਜਵੀਰ ਹੋਰ ਕੋਈ ਆ ਨਹੀਂ ਰਿਹਾ ਰਾਜਵੀਰ ਤਾਂ ਹੋਰ ਆ ਰਹੇ ਨੇ ਕੋਈ ਕੱਢ ਜਾ ਯਾਰ ਇਹਦੇ ਵਿੱਚ ਵਿੱਚੀ ਪਿਆ ਹੋਣਾ ਕਿਤੇ ਨਹੀਂ ਪਤਾ ਲੱਗਦਾ ਲੈ ਬੇਬੇ ਮੈਂ ਸਾਰਾ ਚੈੱਕ ਕਰ ਲਿਆ ਕਿਤੇ ਵੀ ਨਹੀਂ ਹੈਗੇ ਆ ਪੁੱਤ ਤੁਸੀਂ ਇਕੱਠੇ ਤਾਂ ਗਏ ਸੀਗੇ ਭਰਤੀ ਹੋਣਾ ਬੇਬੇ ਸੱਚੀ ਮੇਰਾ ਸਿਲੈਕਸ਼ਨ ਨਹੀਂ ਹੋਇਆ ਗਿਆ ਹੋਇਆ ਨਹੀਂ
बेबे तेनू मेरी खुशी नहीं गई भी मेरा पुत सिलेक्ट हो गया? ओ चल भाई बधाइयां तेनू, फिर की होया जे मेरा सिलेक्शन नहीं होया यार? मैं अगले साल सही, अगले साल देख लो भर्ती है। ओ भाई तू तो खुश हां यार, मैनू बेबे नहीं खुश लगदी मेरे सिलेक्शन तो। ओ नहीं नहीं बेबे क्यों नहीं खुश होगी? मैं नहीं पुत, तेरे तो मैं खुश हां, दुख तो मैनू एदा गा मेरे पुत दी भी नहीं सुनी। ओ बेबे फिर की हो गया? मैं सिलेक्ट हो गया ना, मैं भी तेरा पुत ही हां ना। कोई गल नहीं पुत, तू पुत तो हैगा, इन्हें इन्नी मेहनत की सी, सच्ची गल है। ओ चल बेबे मेहनत तो दोनों ने करी थी, फिर की हो गया जे बड़ा नौकरी लग गया ये आप ही बाँह फट लूँ मेरी? नहीं आए सी पुत, जे तुसी दोने भर्ती हो जाते ना, सच्ची गल है, घर की सारी गरीबी दूर हो जाती। बेबे तो टेंशन ना ले, मैं भी इन्ना टाइम वेट करी आ, कोई गल नहीं राजवीर की बारी आ जूगी। हाँ पुत तू बाँह फट लेगा ते बेबे, तू करा देगा भर्ती? मेरा भाई है ना छोटा, मैं नाल लेके चलूंगा। हाँ पुत तेरा भरा है छोटा, हुण तू ना करेगा हुण कौन करूगा है ना। चल मैं बापू नूं भी दसदा माड़ा, बापू भी खुश हो जूगा मेरा मुंडा भर्ती हो गया। हाँ हाँ दस। चल बेबे तुसीं करो गल्लां, असीं करदे गल्लां। पुत इहनूं तां मिल गई नौकरी, तैनूं क्यों नहीं मिली? बेबे मैं की कर सकदा हुण, पता नहीं कदों नहीं मिली। मैनूं तां लगदा तेरे प्यो ने पैसे देते इहदे, तेरे नहीं भरे पुत। इहो जिहा निकलिया पाउणा उह ਉਹ ਮੈਨੂੰ ਤਾਂ ਯਾਰ ਕੀ ਦੱਸਾਂ ਯਾਰ, ਮੈਨੂੰ ਬਾਹਰ ਖਿਜੜਦਾ। ਮੈਨੂੰ ਪੱਕਾ ਸ਼ੱਕ ਹੈ ਉਹਦੇ ਗਿਆ ਸੀ ਅੜਤੀਏ ਕੋਲੇ। ਤੂੰ ਇਸ ਚੀਜ਼ ਦੀ ਖੋਜ ਕੱਢੀ ਵੀ ਇਹ ਲਿਆਇਆ ਅੜਤੀਆਂ ਤੋਂ ਪੈਸੇ, ਇਹਨੇ ਫਿਰ ਦਿੱਤੇ ਹੋਣੇ, ਤਾਹੀਓ ਹੋਇਆ। ਪੁੱਤ ਤੇਰਾ ਤਾਂ ਕੱਦ ਲੰਮਾ ਉਹਦੇ ਨਾਲੋਂ। ਗੱਲ ਤਾਂ ਹੈਗੀ ਹੈ ਬੱਚੇ ਜ਼ਰੂਰ ਕੋਈ। ਹਾਂ ਤੂੰ ਭੱਜਣ 'ਚ ਵੀ ਵਧੀਆ, ਕੋਈ ਤੇਰੇ 'ਚ ਕਮੀ ਨਹੀਂ। ਹਾਏ ਵੇ ਰੱਬਾ ਇਹ ਕੀ ਹੋ ਗਿਆ, ਕਿਉਂ ਨਹੀਂ ਮੇਰੇ ਪੁੱਤ ਨੂੰ ਭਰਤੀ ਕੀਤਾ? ਮੇਰੇ ਸਾਲੇ ਦੀ ਦੇਖ ਲੈ ਕਿੰਨਾ ਰੇਤਾ ਬੜਿਆ ਪਿਆ, ਉਹ ਨਾ ਇਹ ਗੌਰ ਕਰਨ ਫਿਰ ਕਹਿੰਦੇ ਬਿਮਾਰ ਹੋ ਗਿਆ। ਓਏ ਬਾਪੂ ਤੇਰਾ ਪੁੱਤ ਕੀ ਹੋ ਗਿਆ? ਤੇਰਾ ਮੁੰਡਾ ਭਰਤੀ ਹੋ ਗਿਆ, ਫੌਜੀ ਬਣ ਗਿਆ। ਓਏ ਹਾਏ ਵਾਹ ਓ ਬਾਹ ਪੁੱਤਰਾ ਜਿਉਂਦਾ ਰਹੇ, ਓਏ ਮੈਨੂੰ ਤੇਰੇ ਤੇ ਹੀ ਮਾਣ ਦੀ। ਬਾਹ ਮੇਰੀ ਗੱਲ ਸੁਣਾ, ਤੂੰ ਫੌਜੀ ਬਣ ਗਿਆ? ਹਾਂ ਫੌਜ ਜਾਏਗਾ ਮੇਰੀ। ਉੱਥੋਂ ਮੈਨੂੰ ਇੱਕ ਚੀਜ਼ ਲਿਆ ਕੇ ਦੇ ਕਰੇਗਾ? ਉਹ ਦੱਸ ਤਾਂ ਦੇ ਕੀ ਲਿਆਉਣਾ? ਰੰਬ ਰੰਬ। ਉਹ ਬਾਪੂ ਇੱਕ ਚੀਜ਼ ਦੀ ਕੀ ਤੈਨੂੰ 100 ਚੀਜ਼ਾਂ ਲੈ ਕੇ ਦਊਂਗਾ, ਤੂੰ ਦੱਸ ਤਾਂ ਲਿਆਉਣਾ ਕੀ ਕੀ ਹੈ? ਮੈਨੂੰ ਪੀਣ ਨੂੰ ਬਾਜੀ ਕਰਦਾ ਰੰਬ ਜੀ। ਉਹ ਬਾਪੂ ਹੁਣ ਤਾਂ ਤੇਰਾ ਸਿਆਲਾ ਲੰਘਿਆ ਕਰੋ ਧੀਆਂ ਵਾਂਗੂੰ। ਆਏ ਕਰ ਮੇਰੀ ਆ, ਛੱਡ ਦੇ ਹੁਣ ਸੜੀ ਹੋਈ ਜਲਬਾ, ਮੋਟਾ ਸੰਗ ਤੇਰਾ ਪੀਣੀ। ਘਰ ਦੀ ਕੱਢੀ ਪਈ ਹੈ ਮੇਰੇ ਲਵੇ, ਚੰਗਾ ਲਿਆਂਦੀ ਦੀ ਕਿਸੇ ਤੋਂ ਅੱਜ ਆਪਾਂ ਉਹ ਲਾਵਾਂਗੇ। ਚੱਲ ਆਪਾਂ ਚੱਲਦੇ ਹਾਂ। ਹੋਰ ਮੈਨੂੰ ਤਾਂ ਬਾਹਲੀ ਖੁਸ਼ੀ ਅੱਜ। ਯਾਰ ਹੁਣ ਕੀ ਹੋ ਗਿਆ ਤੈਨੂੰ? ਹੁਣ ਕਾਹ ਤੋਂ ਸੱਦਿਆ ਮੈਨੂੰ ਇੱਥੇ? ਆਪ ਤਾਂ ਕੁਛ ਬਣਨਾ ਨਹੀਂ, ਨਾ ਹੀ ਮੈਨੂੰ ਬਣਨ ਦੇਣਾ। ਉਹ ਯਾਰ ਅੱਜ ਤਾਂ ਠੰਡੀ ਹੋ ਜਾ, ਅੱਜ ਤੈਨੂੰ ਮੈਂ ਸਰਪ੍ਰਾਈਜ਼ ਦੇਣਾ। ਸਰਪ੍ਰਾਈਜ਼? ਤੇਰੇ ਤਾਂ ਰੋਜ਼ ਹੀ ਸਰਪ੍ਰਾਈਜ਼ ਹੁੰਦੇ ਹੈਗੇ। ਹਾਂ ਤੂੰ ਯਾਰ ਅੱਜ ਹੀ ਮੇਰਾ ਜਿੱਦ ਵੈਸ ਕਰੀ ਜਾਂਦੀ ਆ, ਤੈਨੂੰ ਮੈਂ ਗੱਲ ਦੱਸਣ ਆਇਆ ਖੁਸ਼ਖਬਰੀ ਦੇਣ ਆਇਆ, ਪਰ ਤੂੰ ਫਿਰ ਵੀ ਉਹੀ। ਚੱਲ ਬਾਲ ਲੈ ਮੇਰੇ ਨਾਲ ਬੋਲ, ਮੇਰੀ ਗੱਲ ਸੁਣ ਪ੍ਰਵੀਨ, ਮੈਂ ਸਿਲੈਕਟ ਹੋ ਗਿਆ ਆਰਮੀ 'ਚ। ਕੀ? ਹਾਂ ਤੂੰ ਸਿਲੈਕਟ ਹੋ ਗਿਆ, ਤੈਨੂੰ ਕਿਹਨੇ ਕਰ ਲਿਆ ਸਿਲੈਕਟ? ਮੇਰਾ ਨਾ ਮਜ਼ਾਕ ਨਾ ਕਰ, ਮੈਂ ਲੇਟ ਹੋ ਰਹੀ ਹਾਂ। ਚੰਗਾ ਯਾਰ ਤੈਨੂੰ ਹਰ ਗੱਲ ਮੇਰੀ ਮਜ਼ਾਕ ਲੱਗਦੀ ਹੁੰਦੀ ਆ ਯਾਰ, ਕਿਸੇ ਗੱਲ 'ਤੇ ਯਕੀਨ ਵੀ ਕਰ ਲਿਆ ਕਰ। ਯਾਰ ਤੇਰੀ ਸੌਂ ਪ੍ਰਵੀਨ, ਮੈਂ ਸਿਲੈਕਟ ਹੋ ਗਿਆ ਆਰਮੀ 'ਚ। ਸੱਚੀ? ਸੱਚੀ। ਹਾਏ ਸੱਚੀ ਕਹਿ ਰਿਹਾ ਤੂੰ? ਲੈ ਯਾਰ ਸੱਚੀ ਕਹਿ ਰਿਹਾ ਪ੍ਰਵੀਨ, ਮੈਂ ਸਭ ਤੋਂ ਪਹਿਲਾਂ ਤੈਨੂੰ ਦੱਸਿਆ ਮੈਨੇ। ਸ਼ੁਕਰ ਹੈ ਵਾਹਿਗੁਰੂ ਦਾ, ਫਿਰ ਆਹ ਤਾਂ ਬਹੁਤ ਵਧੀਆ ਗੱਲ ਹੋਈ ਨਾ, ਤੂੰ ਸਿਲੈਕਟ ਹੋ ਗਿਆ। ਵੈਸੇ ਵੀ ਤੇਰਾ ਸੁਪਨਾ ਸੀਗਾ, ਦੇਖ ਮੈਂ ਤੈਨੂੰ ਕਿਹਾ ਸੀ ਨਾ ਤੂੰ ਪੱਕਾ ਸਿਲੈਕਟ ਹੋਏਗਾ, ਤੂੰ ਹੋ ਗਿਆ ਸਿਲੈਕਟ। ਫਿਰ ਕੀ ਕਿਹਾ ਸੀਗਾ? ਤੂੰ ਤਾਂ ਮੈਨੂੰ ਕਹਿੰਦੇ ਤਾਨੇ ਮਾਰਦੀ ਸੀ ਤੂੰ ਕਿਹੜਾ ਸਿਲੈਕਟ ਹੋਣਾ ਕਿਹੜਾ ਸਿਲੈਕਟ ਹੋਣਾ, ਦੇਖ ਭੰਤੀ ਨਾ ਤੇਰੇ ਹੰਡ। ਫਿਰ ਮੈਂ ਕਿਹਾ ਸੀਗਾ ਵੀ ਤੂੰ, ਤੈਨੂੰ ਪਤਾ ਤੇਰੇ ਕਰਕੇ ਮੈਂ ਰੋਜ਼ ਸੁੱਖਾ ਸੁੱਖ ਦੀਆਂਗੀ। ਹਾਂ ਲੈ ਸੁੱਖਾ ਸੁੱਖ ਦੀਆਂ ਮਰਿਆ ਤੂੰ। ਚੱਲ ਵੈਸੇ ਜੇ ਦੇਖਿਆ ਜਾਵੇ ਆਹ ਵੀ ਦੋ ਕੰਮ ਵਧੀਆ ਹੋ ਗਏ, ਦੇਖ ਉਧਰ ਤੂੰ ਫੌਜ ਸਿਲੈਕਟ ਹੋ ਗਿਆ, ਨਾਲੇ ਹੁਣ ਮੈਂ ਘਰੇ ਵੀ ਗੱਲ ਕਰ ਲੂੰਗੀ ਨਾ ਬੇਬੇ ਨਾਲ ਆਪਣੇ ਵਿਆਹ ਦੀ। ਹਾਂ ਪ੍ਰਵੀਨ ਉਹ ਤਾਂ ਹੈ, ਨਾਲੇ ਮੇਰੀ ਗੱਲ ਇੱਕ ਹੋਰ, ਹੁਣ ਮੈਂ ਫੌਜੀ ਬਣ ਗਿਆ ਨਾ, ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਤੂੰ ਬੇਬੇ ਨੂੰ ਭਾਵੇਂ ਮਾੜੀ ਮੋਟੀ ਗੱਲ ਦੱਸ ਦੇ, ਇਹ ਮੁੰਡਾ ਨਵਾਂ ਨਵਾਂ ਭਰਤੀ ਹੋਇਆ, ਬਾਹਲਾ ਰੌਲਾ ਨਹੀਂ ਪਾਉਣਾ ਤੈਨੂੰ, ਨਾਲੇ ਮੈਂ ਵੀ ਆਪਦੀ ਬੇਬੇ ਨੂੰ ਦੱਸ ਦੂੰਗਾ। ਫਿਰ ਮੈਨੂੰ ਨਾ ਸਿਖਾ ਵੀ ਮੈਂ ਕੀ ਦੱਸਣਾ ਕੀ ਨਹੀਂ ਦੱਸਣਾ, ਠੀਕ ਹੈ? ਯਾਰ ਪਰ ਮੈਨੂੰ ਤਾਂ ਖੁਸ਼ ਤਾਂ ਗਈ, ਹੁਣ ਤੂੰ ਤਾਂ ਫਿਰ ਰੜ ਗਈ। ਹੋਰ ਕੀ ਕਰਾਂ ਫਿਰ ਮੈਂ? ਯਾਰ ਤੈਨੂੰ ਪਤਾ ਮੈਨੂੰ ਨਾ ਬਹੁਤ ਡਰ ਲੱਗ ਰਿਹਾ ਗਾ, ਇੱਕ ਤਾਂ ਆਪਣੀ ਗੱਲ ਨਹੀਂ ਹੋਣੀ ਹੈਗੀ, ਦੂਜਾ ਮੈਂ ਤਾਂ ਤੈਨੂੰ ਕਹਿਤਾ ਕਿ ਹਾਂ ਮੈਂ ਬੇਬੇ ਨਾਲ ਗੱਲ ਕਰ ਲੂੰਗੀ, ਪਰ ਇੰਨੀ ਛੇਤੀ ਮੈਂ ਆਪਣੀ ਬੇਬੇ ਨਾਲ ਕਿਵੇਂ ਗੱਲ ਕਰ ਸਕਦੀ ਹੈਗੀ, ਜਿੰਨਾ ਟਾਈਮ ਤੋਂ ਉੱਥੇ ਜਾਣ ਨਹੀਂ ਲੱਗਦਾ ਹੈਗਾ ਫੌਜ 'ਚ। ਐਂ ਕਰੂੰਗੀ, ਹਜੇ ਮੈਂ ਕੋਈ ਗੱਲ ਨਹੀਂ ਕਰਦੀ ਹੈਗੀ।
ਉਹ ਚੱਲ ਮੇਰੀ ਗੱਲ ਸੁਣ ਠੀਕ ਹੈ ਨਾ, ਜਿਹੜੇ ਤੂੰ ਗੱਲ ਵਾਲੀ ਗੱਲ ਕਰਦੇ ਆ ਗੱਲ ਤਾਂ ਆਪਣੀ ਹੋ ਜਾ ਕਰੂਗੀ, ਆਹ ਕਾਹਦੇ ਵਾਸਤੇ ਲਿਆ ਠਿੱਕਰਾ ਸਿਰਚ ਮਾਰਨ ਵਾਸਤੇ ਲਿਆ, ਇਹ 'ਤੇ ਗੱਲ ਕਰ ਲਿਆ ਕਰਾਂਗੇ ਆਪਾਂ। ਯਾਰ ਮੇਰੀ ਗੱਲ ਸੁਣ, ਹੁਣ ਇਹ ਕਿਹੜਾ ਸਵੇਰ ਸ਼ਾਮ ਆਪਣੀ ਗੱਲ ਹੋਇਆ ਕਰੂਗੀ ਇਹਦੇ 'ਤੇ, ਹੁਣ ਤੂੰ ਉੱਥੇ ਡਿਊਟੀ ਵੀ ਤਾਂ ਕਰੇਂਗਾ ਹੀ, ਇਹ ਥੋੜ੍ਹੀ ਮਨ ਮਰਜ਼ੀ ਨਾਲ ਮੈਨੂੰ ਫੋਨ ਲਾ ਲਿਆ ਜਾਂ ਦੇਖਿਆ। ਹਾਂ ਉਹ ਤਾਂ ਜਦ ਤੈਨੂੰ ਵਿਹਲ ਮਿਲਿਆ ਕਰੂਗੀ, ਤੈਨੂੰ ਵਿੱਚ ਦੀ ਛੁੱਟੀ ਦਿਆ ਕਰਨਾਗੀ, ਉਦੋਂ ਤੂੰ ਫੋਨ ਲਾਇਆ ਕਰੇਗਾ। ਐਂ ਨਹੀਂ ਪਤਾ ਤੈਨੂੰ ਰਾਤ ਨੂੰ ਟਾਈਮ ਮਿਲਿਆ ਕਰੇ, ਉਦੋਂ ਨੂੰ ਮੈਂ ਸੋਚਿਆ ਕਰੂੰਗੀ। ਐਵੇਂ ਕਿਵੇਂ ਸੋਚਿਆ ਕਰੇਗੀ, ਫਿਰ ਇਹ ਪਿਆਰੇ ਕਾਹਦਾ ਹੋਇਆ ਜਦੋਂ ਸੋਚਿਆ ਕਰੇਗੀ। ਪਤਾ ਕਿਵੇਂ ਸੋਚਿਆ ਕਰੂੰਗੀ, ਐਂ ਕਰਕੇ ਲੈ, ਐਂ ਕਰਕੇ ਫਿਰ ਕੋਈ ਨਾ ਤੈਨੂੰ ਮੈਂ ਜਗਾਇਆ ਕਰੂੰਗਾ, ਫਿਰ ਉਵੇਂ ਬੋਲੀ ਜਾਇਆ ਕਰ ਹਰ ਵਾਰ। ਉਹ ਚੱਲ ਤੇਰੀ ਜੁਆਇਨਿੰਗ ਤਾਂ ਹੋ ਜੇ, ਡੇਡੇ ਗੱਲਾਂ ਕਰਨ ਲੱਗ ਗਿਆ। ਓਏ ਹੋ ਜੂਗੀ ਜੁਆਇਨਿੰਗ ਵੀ, ਜਦੋਂ ਇੰਨਾ ਕੁਛ ਹੋਊਗਾ ਜੁਆਇਨਿੰਗ ਵੀ ਹੋ ਜੂਗੀ, ਤੂੰ ਹੀ ਸਿਰ ਚੜੀ ਜਾਂਦੀ ਆ ਹੁਣ ਮੇਰੇ। ਐਂ ਕਰਦੀ ਮੈਂ ਕੋਈ ਹੋਰ ਦੇਖ ਲੈਂਦੀ, ਉਹਦੇ ਸਿਰ ਤੇ ਚੜ ਜਾਂਦੀ ਆ ਜਾ ਕੇ। ਕੀ ਬੋਲਦੇ ਤੂੰ? ਨਹੀਂ ਨਹੀਂ ਮੈਂ ਛੋੜ ਕਰਦੀ ਸੀਗੀ। ਕਰਦੀ ਸੀ ਛੋੜ, ਮੈਂ ਤਾਂ ਕਿੰਨਾ ਕੁ ਸੋਚੀ ਬੈਠਿਆ ਤੂੰ ਕਿਹੋ ਜਿਹੀ ਗੱਲਾਂ ਕਰਦੀ ਆ। ਚੱਲ ਠੀਕ ਹੈ, ਚੰਗਾ ਫਿਰ ਮੈਂ ਜਾ ਰਹੀ ਹਾਂ। ਕਿੱਥੇ ਜਾ ਰਹੀ ਆ ਹੁਣ ਤੂੰ? ਮੈਂ ਕਲਾਸ ਨਹੀਂ ਲਾਉਣੀ ਜਾ ਕੇ। ਉਹ ਕਲਾਸ ਲਾਉਣ ਕਿਹੜਾ, ਤੂੰ ਪੀਐਚਡੀ ਕਰਦੀ ਆ, ਬੀਏ ਕਰਦੀ ਆ, ਪੜ੍ਹ ਲੇਂਗੀ ਪੇਪਰ ਆ। ਆਹੋ ਤੈਨੂੰ ਤਾਂ ਹੁਣ ਗੱਲਾਂ ਆੜਨਗੇ, ਆਪ ਤਾਂ ਫੌਜ 'ਚ ਭਰਤੀ ਹੋ ਗਿਆ ਨਾ ਤੂੰ। ਹਾਂ ਉਹ ਵੀ ਜੇ ਭਰਤੀ ਹੋਊਗਾ ਤੇਰੇ ਨਾਲ ਵਿਆਹ ਕਰਾਉਣਾ ਮੈਂ। ਚਲਾ ਗਿਆ ਕਣਾ, ਦੀਪ ਤਾਂ ਜਮੇ ਸਰੈ ਪਿਆ, ਉੱਥੋਂ ਦੀ ਫੋਨ ਨਹੀਂ ਚੱਕਦਾ ਹੈਗਾ, ਫਿਰ ਕਹੂਗਾ ਕਿ ਬੋਲਦੀ ਆ, ਵੀ ਬੋਲਣਾ ਤਾਂ ਹੋਰ ਦੱਸ ਕੀ ਕਰਾਂ। ਹੈਂ ਤੂੰ ਬੁਲਵਾਉਣ ਵਾਲੇ ਲੱਛਣ ਕਰ ਦਾਂਗਾ। ਆ ਗਿਆ, ਹੈਲੋ ਹੈਲੋ, ਫੋਨ ਨਹੀਂ ਚੱਕ ਰਿਹਾ, ਹਵਾ ਖਰਾਬ ਹੋ ਗਈ ਤੇਰੀ? ਉਹ ਕਿੱਥੇ ਹਵਾ ਖਰਾਬ ਹੋ ਗਈ, ਉਹ ਸਮਾਨ ਪੈਕ ਕਰੀ ਜਾਂਦਾ ਸੀ ਪਰਵੇਣ। ਅੱਛਾ ਚਲਾ ਗਿਆ ਤੂੰ? ਬਸ ਜਾ ਰਿਹਾ ਹੈਗਾ, ਮੈਂ ਤੇਰੇ ਨਾਲ ਗੱਲ ਕਰਨ ਆਇਆ ਸੀ, ਮੈਂ ਚੱਲ ਬਾਹਰ ਹੋ ਕੇ ਗੱਲ ਕਰਦਾ ਪ੍ਰਵੀਨ ਨਾਲ। ਤੂੰ ਮਿਲਣਾ ਮੈਨੂੰ, ਆ ਜਾ ਫਿਰ ਅੱਡੇ ਤੇ ਮਿਲਦੇ ਹਾਂਗੇ। ਯਾਰ ਮਿਲਣ ਨੂੰ ਤਾਂ ਬਹੁਤ ਦਿਲ ਕਰਦਾ, ਪਰ ਕੀ ਕਰਾਂ, ਤੈਨੂੰ ਪਤਾ ਤਾਂ ਹੈਗਾ ਅੱਜ ਕਾਲਜ ਤੋਂ ਵੀ ਛੁੱਟੀ ਆ, ਅਤੇ ਮਾਂ ਵੀ ਕਰੀ ਆ, ਮੈਂ ਕੋਈ ਬਹਾਨਾ ਵੀ ਨਹੀਂ ਨਾ ਮਾਰ ਸਕਦੀ, ਅਤੇ ਮੈਂ ਪਰਸੋਂ ਹੀ ਸੂਟ ਫੜ ਕੇ ਲੈ ਕੇ ਆਉਂਦਾ। ਸੂਟ ਲੈ ਕੇ ਆਉਣਾ ਮੈਂ, ਪਰਸੋਂ ਸੂਟ ਫੜ ਲਿਆਈ ਮੈਂ, ਹੁਣ ਕੀ ਬਹਾਨਾ ਲਾਵਾਂ। ਉਹ ਹੁਣ ਕਹਿੰਦੇ ਬੇਬੇ ਚੁੰਨੀ ਰੰਗਾ ਕੇ ਲੈ ਕੇ ਆਉਣੀਆਂ ਸੂਟ ਨਾਲ ਦੀ। ਉਹ ਮੇਰੀ ਮਾਂ, ਤੈਨੂੰ ਪਤਾ ਨਹੀਂ ਹੈਗਾ ਉਹਦੇ ਸੁਭਾਅ ਦਾ, ਹੈਂ ਵਕੀਲਾਂ ਵਾਂਗੂ ਸਵਾਲ ਜਵਾਬ ਕਰਦੀ ਹੈਗੀ, ਮੈਂ ਕਿੱਥੇ ਉਹਦੇ ਨਾਲ ਗੱਲਬਾਤ ਕਰੂੰਗੀ, ਨਾਲੇ ਬਹਾਨਾ ਉਹਦੇ ਮਿੰਟਾਂ 'ਚ ਝੂਠ ਫੜ ਲੈਂਦੀ ਹੈ ਮੇਰਾ। ਮੇਰੀ ਗੱਲ ਸੁਣ ਲੈ ਠੀਕ ਆ, ਤੂੰ ਆਪਦੀ ਕੋਈ ਹੋਰ ਲੱਭ ਲਾ ਠੀਕ ਆ। ਹੋਰ ਦੇਖੀ ਹੁਣ ਤੂੰ ਚਲਾ ਜਾਏਗਾ, ਮੇਰਾ ਨਾ ਮਨ ਬਹੁਤ ਘਬਰਾ ਰਿਹਾ, ਕੀ ਕਰਾਂ। ਚੱਲ ਠੀਕ ਆ, ਗੁੱਸਾ ਨਾ ਕਰ, ਮੈਂ ਹੁਣ ਹੀ ਦੇਖਦੀ ਆ ਠੀਕ ਆ।
तेरा मुंह भी मिठा करा दा। चलिए फिर चल दिया भाई। ले पुत्त सागन। चंगा बेबे। चंगा पुत्त। बेबे तो जी नहीं कर रहा मैं तेनूं छड्ड के जाण नूं। पुत्त जी कित्थे करदा हुंदा गा मामा नूं छड्डण नूं। जी मेरा भी नहीं करदा तेनूं दूर कर दूं। कर गए की पुत्त ड्यूटी है जी जाना पऊगा फिर हूँ करा घर की गरीबी भी चकनी है ना। बेबे नाल तू खुश तो है मैं फौज में भर्ती हो गया। हाँ पुत क्यों नहीं खुश होगी मेरा पुत फौज च जाता हो माँ खुश ना हो पुत मैं तो बहुत खुश है मैनू ए दोनों भरा वग जाऊंगे। चल कोई नहीं गल नहीं पुत मगर तेरे भरा ने बुला ली। कोई ना बेबे। चंगा पुत ध्यान नाल कम करी ते नाले कदों गेड़ा मारेगा पुत तू। कोई ना बेबे जो भी ट्रेनिंग खत्म हो गई मैं ओदी छुट्टी लेके आ जाऊंगा। बेबे मैं तो उ नहीं खुश तेरे ते हैगी जे मेरा पुत भर्ती हो जाता तो मेरा दिल खुश हो जाता। मैं तो बहुत मच गई मैं तो कहनी तू आने की बजाय उ रह जाए। की सोचने लग गई बेबे। मैं तो पुत ऐ सोचती सी मैं कहला कला जा जवाक जाऊगा जे दोनों वग जाने तो वाले खुश रहेंगे। बेबे तू टेंशन ना ले आज भी मुन छड़ के आऊगा। बेबे नाले कठी वाके घर सुन ला जू अपना। हां ए भी गल ठीक है। बारिश ठीक है। हां हां ठीक है ठीक है। फिकर ना कर चला इत की ए बागे अगली बार सही मैं। हां ओए मल्ला चल पिया। और बापू तू कदर फिरी जाना। मेनू 100 काम धंधे ने मैं सानू कख पाउन बग गया जी। ओ आज तक घर खड़ जाया करा तन्नू पता नाले। आ ले नाले। बापू इन्नी खिचला। ओए पाल है काम आउणगे तेरे। तेरी बोतल आज हथ ने तू रख ला। ओए बोतल दा हुन तू बागया गंजर दे रोम भेज दे करी तो ले। कोई ना बापू। चंगा चंगा बापू। ले बेबे। तू लेट हुन्ना तेरियां पिन्नियां इहदे विच पाइयां पईयां ने। कोई ना बेबे हुण बेबे डोलू डोलू च पा दिंदे फुटना जाना। पुत डब्बे च पा के लफाफे च पा के जमा पैक करके विच पा देना। चंगा चल कोई ना फेर दे आवांगे। लवे जी ला के नौकरी करी किते बेइज्जती करा दे अपनी। ओ बापू बेइज्जत उत्थे खड़ा मैं गुड़े छेड़न जा रहा हां मैं ते जॉब गंजर दे किते तेनू कह देना बई दा मैं तां ऊही मर जांदा आपदियां जबलियां करदा न उत्थों। चंगा बापू अज दा ना लड़ो मेरे नाल तुसी। ओ मैं किथे लड़दा। चंगा भाई चल भाई आपा चलिए। हां छड्ड के आ तू इनू। ओ छड्डन मगड़ा कनाडा छड्डन यार इनू। ओए ट्रेन दा जाने आ ट्रेन ही चढ़ते आ रहेगा। चंगा चंगा बेबे जौंदा रह पुत्त। चंगा ਛੱਡ ਕੇ ਜਾਣ ਨੂੰ ਦਿਲ ਨਹੀਂ ਕਰ ਰਿਹਾ ਯਾਰ। ਆ ਜਾ ਆ ਜਾ ਜੀ ਬਬਲਾ। ਉਹ ਚੱਲ ਬਾਈ ਤੂੰ ਆਏ ਬਈ ਯਾਰ ਛੱਡ ਕੇ ਆ ਨੂੰ। ਆ ਜਾ ਚੰਗਾ ਬੇਬੇ। ਚੰਗਾ ਬਾਏ। ਮੈਨੂੰ ਸਭ ਪਤਾ ਹੈਗਾ ਜਿਹੜੇ ਤੂੰ ਪੈਸੇ ਦੇ ਕੇ ਇਹਨੂੰ ਭਰਤੀ ਕਰਾਇਆ ਹੈਗਾ ਮੇਰੇ ਪੁੱਤ ਨੂੰ ਕਰਾਇਆ ਨੇ ਅੱਜ ਮੇਰਾ ਕਾਲ ਜਿਹਾ ਮੱਚ ਗਿਆ ਕਾਹਨੂੰ ਪੁੱਠਾ ਮੁੜ ਕੇ ਘਰੇ ਆਊਗਾ ਇਹ। ਹਾਂ ਭੇਜ ਤਾ ਇਹਨੂੰ ਫੌਜੀ ਬਣਾ ਤਾ ਮੇਰੇ ਪੁੱਤ ਮੈਨੂੰ ਨਾ ਸੋਚੀ ਤੂੰ।